ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ? ਇਹ ਜੀ ਗੁਰਪ੍ਰੀਤ ਸਿੰਘ ਜੀ ਆ ਚੱਕ ਤੋਂ ਬਿਲਕੁਲ ਬਾਰਡਰ ਤੇ ਇਹਨਾਂ ਦਾ ਪਿੰਡ ਆ ਤੇ ਇਹਨਾਂ ਦੀ ਬੜੀ ਬੜੀ ਮਿਹਰਬਾਨੀ। ਅੱਗੇ ਵੀ ਬੜੇ ਇਹਨਾਂ ਦੇ ਇਲਾਕੇ ਦੇ ਜਿੰਨੇ ਵੀ ਗਾਹਕ ਆ ਉਹ ਸੱਜਣ ਮਿੱਤਰ ਆ ਇਹਨਾਂ ਦੇ, ਇਹ ਸਾਰੇ ਸਾਡੇ ਕੋਲ ਭੇਜਦੇ ਆ। ਬਹੁਤ ਮਿਹਰਬਾਨੀ। ਤੇ ਐਰਕੀ ਇਹਨਾਂ ਵਾਲੀ ਕੰਬਾਈਨ ਦਾ ਆਪਾਂ ਡਿਸਟ੍ਰੀਬਿਊਟਰ ਰਿਪੇਅਰ ਕੀਤਾ ਆ ਤੇ ਸਾਰਾ ਤਿਆਰ ਕੀਤਾ। ਓਵਰਆਲ ਜੀ ਦੀ ਉਧਰ ਵੀਡੀਓ ਪਾਈ ਤੇ ਆ ਕਰੋ ਵੀਰ ਜੀ ਨਾਲ ਗੱਲ। ਬਹੁਤ ਮਿਹਰਬਾਨੀ ਇਹਨਾਂ ਦੀ, ਬੜਾ ਸਾਡਾ ਸਾਥ ਦਿੰਦੇ ਆ ਸਾਰੇ ਵੀਰਾਂ ਨੂੰ ਜੀ ਸਤਿ ਸ੍ਰੀ ਅਕਾਲ ਜੀ। ਵੀਰ ਜੀ ਬਹੁਤ ਵਧੀਆ ਕੰਮ ਕਰਦੇ, ਅੱਗੇ ਵੀ ਕਰਾਇਆ ਇਹਨਾਂ ਕੋਲ ਡਿਸਟ੍ਰੀਬਿਊਟਰ ਦਾ ਕੰਮ ਅਸੀਂ ਹੁਣ ਫੇਰ ਲੈ ਕੇ ਆਏ ਆ। ਬਹੁਤ ਵਧੀਆ ਵੀਰ ਜੀ ਕੰਮ ਕਰਦੇ ਆ। ਇਹਨਾਂ ਕੋਲ ਵੱਧ ਤੋਂ ਵੱਧ ਭਰਾ ਮੇਰੇ ਤੋਂ ਕੰਮ ਕਰਾਓ। ਬਹੁਤ ਤਸੱਲੀ ਵਾਲਾ ਕੰਮ ਕਰਦੇ ਮੇਰੇ ਵੀਰ ਜੀ। ਮਿਹਰਬਾਨੀ। ਸਤਿ ਸ੍ਰੀ ਅਕਾਲ। ਬਹੁਤ ਮਿਹਰਬਾਨੀ ਸਾਰਿਆਂ ਦੀ।